गुरु रामदास हर पह गए। गुरु अमरदास जी ने मिलके गुरु रामदास साहब जी हरी अकाल पुरख के पास आपने स्वरूप लीनता पाई है गए। हरवंश जगत जस संचरियो, हरवंश जी कहते सारे जगत जस गुरु साहब का संचरियो प्रवृत्त हो रहा है, सारे फैल रहे हैं, प्राप्त हो रहा है, एकत्र हो रहा है। सो कवन कह श्री गुरु मोयो, यह जा कौन है सड़िया होया मुंह वाला जेड़ा कह दे गुरु साहब जी मरे है। गुरु महाराज साहब जन्म मरण तो सिखा रहित करने वाले हैं, गुरु साहब किवें मरे समझ सकते हैं। कहन लगे जी गुरु साहब का स्वरूप दिसदा नहीं ता आप दी बाबत दसते हैं। देवपुरी में गयो, साध संगत जी श्री गुरु रामदास जी ने ज्योति जो समाउण का समा सी उस वेले देवतियां ने अकाल पुरख अगे बेनती की कि महाराज दैत सानू बड़ा दुख देंदे है, तुसीं कई वारी अवतार धार के इन्हां तो छुड़ाया सानू, ये फिर बढ़ के सानू दुख देने लग जाते है। उस वेले अकाल पुरख ने इन्हां नू कहा गुरु रामदास साहब जी तुहाडे मदद करनगे आउंदे होए स्वर्ग विच भी होके आउणगे सचखंड विच। यह अकाल पुरख ने आग्या की, उस अकाल पुरख की आग्या दे नाल देवपुरी मह गए सतगुरु जी देवत्या दी पूरी स्वर्ग विच सच्चे पातशाह गए। आप परमेश्वर पाए, आप वाहिगुरु नूं पाउंदा सी देवत्या दी रक्षा करनी, उह शरण पए सी महाराज दे, इस करके वाहिगुरु ने यो पाया सी। हर सिंघासन दियो, इंद्र सिंघासन छड के खड़ा हो गया मारन नूं वेख के, इंद्र ने गुरु साहब नूं बैठन वास्ते सिंघासन दे दिता अपना। श्री गुरु तह बैठा सतगुरु रामदास जी साहब नूं उत्थे इंद्र ने स्वर्ग विच बिठाया। रहस किया सुरदेव, सुरदेव इंद्र ने देवतियां दे राजे ने बड़ी प्रसन्नता कीती कि धन गुरु साहब साडी रक्षा वास्ते आप नूं दर्शन दिते हन। तोहे जस जय जय जम हे महाराज, तुहाडा जस असीं सारे ऋषि मुनि भगत जय जयकार करके जपदे हां धन गुरु रामदास साहब महाराज। असर गए ते भार, जदों गुरु साहब जी दीवान च बैठे सिंघासन ते बैठे वेख्या जेड़े दैंत देवत्या नूं दबाउणा चाहुंदे सी ਉਹ ਵੇਖ ਕੇ ਭੱਜ ਗਏ ਸਾਧ ਸੰਗਤ ਜੀ ਦੈਂਤ ਉਸੇ ਵੇਲੇ। ਪਾਪ ਤਿੰਨ ਭੀਤਰ ਕੰਪ ਹੈ, ਉਹਨਾਂ ਦੇ ਅੰਦਰ ਪਾਪ ਸੀ ਨਾ ਕਿ ਅਸੀਂ ਦੇਵਤਿਆਂ ਨੂੰ ਦਵਾ ਦੇਣਾ, ਉਹ ਜਿਹੜਾ ਕਿਸੇ ਦਾ ਬੁਰਾ ਚਿੰਨ ਨੂੰ ਪਾਪ ਸੀ ਉਹਨਾਂ ਦੇ ਉਹ ਪਾਪਾਂ ਕਰਕੇ ਦਿਲ ਕੰਬ ਗਈ, ਉਹ ਕੰਬ ਉੱਠੇ ਦੈਂਤ ਉਸੇ ਵੇਲੇ ਭੱਜ ਗਏ ਕਿ ਗੁਰੂ ਰਾਮਦਾਸ ਸਾਹਿਬ ਇਹਨਾਂ ਦੀ ਮਦਦ ਆਏ ਹੈ ਸਾਨੂੰ ਮਹਾਰਾਜ ਸਾਹਿਬ ਮਾਰ ਨਾ ਦੇਣ, ਇਉਂ ਡਰਦੇ ਭੱਜ ਗਏ ਦੈਂਤ ਕਿੰਨੇ ਸਨ। ਕਾਟੇ ਸੋ ਪਾਪ ਤਿੰਨ ਨਰੋਂ, ਇਸ ਪ੍ਰਕਾਰ ਉਹ ਜਿੰਨੇ ਲੋਕ ਸੀ ਉਹਨਾਂ ਦੇ ਪਾਪ ਗੁਰੂ ਸਾਹਿਬ ਜੀ ਨੇ ਕੱਟ ਦਿੱਤੇ। ਗੁਰੂ ਰਾਮਦਾਸ ਜਿਨ ਪਾਇਆ, ਜਿਨ੍ਹਾਂ ਨੂੰ ਗੁਰੂ ਰਾਮਦਾਸ ਸਾਹਿਬ ਗੁਰਾਂ ਨੂੰ ਪਾਉਣਾ ਕੀਤਾ ਹੈ ਧਾਰਿਆ ਹੈ। ਛਤਰ ਸਿੰਘਾਸਨ ਪ੍ਰਿਥਵੀ, ਇਸੇ ਪ੍ਰਕਾਰ ਸਾਧ ਸੰਗਤ ਜੀ ਹੋਰ ਦੇਵਪੁਰੀ ਮਹਿ ਗਏ, ਜਦੋਂ ਗੁਰੂ ਸਾਹਿਬ ਜੀ ਸਵਰਗ ਵਿੱਚ ਇੰਦਰ ਦੀ ਮਦਦ ਕਰਕੇ ਫਿਰ ਸੱਚਖੰਡ ਨੂੰ ਗਏ। ਦੇਵ ਨਾਮ ਪਰਮਾਤਮਾ ਦਾ ਦਿਵ ਧਾਤੂ ਪ੍ਰਕਾਸ਼ ਅਰਥ, ਜੋ ਸਾਰਿਆਂ ਦਾ ਪ੍ਰਕਾਸ਼ ਕਰਨ ਵਾਲਾ ਪਰਮੇਸ਼ਵਰ ਹੈ, ਉਹਦੀ ਪੂਰੀ ਜੋ ਵੈਕੁੰਠ ਸੱਚਖੰਡ ਹੈ ਉਸ ਵਿੱਚ ਜਦੋਂ ਸੱਚੇ ਪਾਤਸ਼ਾਹ ਪੂਰਨ ਗੁਰੂ ਜੀ ਗਏ। ਆਪ ਪਰਮੇਸ਼ਵਰ ਭਾਇਆ, ਆਪ ਅਕਾਲ ਪੁਰਖ ਨੂੰ ਭਾਇਆ ਜਦੋਂ ਸੱਚਖੰਡ ਚ ਮਹਾਰਾਜ ਪਹੁੰਚੇ। ਹਰ ਸਿੰਘਾਸਨ ਦਿਓ, ਹਰੀ ਅਕਾਲ ਪੁਰਖ ਵਾਹਿਗੁਰੂ ਨੇ ਸਿੰਘਾਸਨ ਭੇਜਤਾ, ਤੂੰ ਪਿਰੂਪੀ ਸਿੰਘਾਸਨ, ਜਿਉਂ ਜਲਮੇ ਜਲ ਆਏ ਖਟਾਨਾ ਤਿਉਂ ਜੋਤੀ ਸੰਗ ਜੋਤ ਸਮਾਨਾ, ਸੂਰਜ ਕਿਵੇਂ ਮਿਲੇ ਜਲ ਕਾ ਜਲ ਹੂਆ ਰਾਮ, ਜੋਤੀ ਜੋਤ ਅਲੀ ਸੰਪੂਰਨ ਥੀਆ ਰਾਮ, ਅਭੇਤਾ ਰੂਪੀ ਸਿੰਘਾਸਨ ਹਰੀ ਨੇ ਦਿੱਤਾ। ਸ੍ਰੀ ਗੁਰੂ ਤਹਿ ਬੈਠਾ, ਸਤਿਗੁਰੂ ਸਾਹਿਬ ਜੀ ਨੂੰ ਉਸ ਰੂਪ ਦੇ ਚ ਲੀਨਤਾ ਰੂਪ ਬਿਠਾਉਣਾ ਕੀਤਾ। ਰਹਿਸ ਕੀਆ ਸੁਰ ਦੇਵ, ਸੁਰ ਦੇਵਤਿਆਂ ਦਾ ਦੇਵ, ਦੇਵਿਆਂ ਜੋ ਸਾਰਿਆਂ ਦੇਵਤਿਆਂ ਦਾ ਵੀ ਦੇਵ ਹੈ ਪਰਮੇਸ਼ਵਰ ਬ੍ਰਹਮਾ ਵਿਸ਼ਨੂੰ ਸ਼ਿਵੀ ਦਾ ਵੀ ਪਾਤਸ਼ਾਹ ਹੈ, ਹੁਣ ਬੜੀ ਪ੍ਰਸੰਨਤਾ ਕੀਤੀ ਅਕਾਲ ਪੁਰਖ ਨੇ। ਜਸ ਜੈ ਜੈ ਜਮ ਪਿਆ ਕਿ ਗੁਰੂ ਰਾਮਦਾਸ ਤੁਹਾਡਾ ਜਸ ਸਵਰਗ ਵਿੱਚ ਵੀ, ਮਾਤ ਲੋਕ ਚ ਵੀ, ਪਤਾਲ ਵਿੱਚ ਵੀ ਸਾਰੇ ਜੈ ਜੈਕਾਰ ਕਰਕੇ ਜਪ ਰਹੇ ਹਨ। ਅਸਰ ਗਏ ਤੇ ਭਾਰ, ਫਿਰ ਸੱਚੇ ਪਾਤਸ਼ਾਹ ਜਿਹੜੇ ਦੈਂਤ ਸੀ ਉਹ ਤਾਂ ਸਾਰੇ ਹੀ ਭੱਜ ਗਏ ਤੁਹਾਡਾ ਜਸ ਸੁਣ ਕੇ। ਆਸਰੀ ਸੰਪਦਾ ਰੂਪੀ ਜਿਹੜੇ ਅਸਰ ਸੀ, ਕਾਮ ਕਰੋ ਲੋਭ ਮੋਹ ਹੰਕਾਰ,
ਉਹ ਸਾਰੇ ਮਹਾਰਾਜ ਭਗੌੜੇ ਹੋ ਗਏ ਹਨ। ਪਾਪ ਤਿੰਨ ਭੀਤਰ ਕੰਬ, ਜਿਹੜੇ ਪਾਪ ਸੀ ਉਹਨਾਂ ਦੇ ਅੰਦਰੋਂ ਕੰਬ ਕੇ ਨਿਕਲ ਗਏ ਹਨ। ਕਾਟੇ ਸੋ ਪਾਪ ਤਿੰਨ ਨਰਹੋ, ਇਹ ਮਹਾਰਾਜ ਉਹਨਾਂ ਪੁਰਖਾਂ ਦੇ ਤੁਸੀਂ ਇਹ ਪਾਪ ਕੱਟ ਦਿੱਤੇ, ਮੇੜ ਦਿੱਤੇ ਹਨ। ਗੁਰੂ ਰਾਮਦਾਸ ਜਿਨ ਪਾਪ, ਜਿਹਨਾਂ ਨੂੰ ਸ੍ਰੀ ਗੁਰੂ ਰਾਮਦਾਸ ਮਹਾਰਾਜ ਸਾਹਿਬ ਆਪ ਨੂੰ ਪਾਉਣਾ ਕੀਤਾ ਹੈ, ਇਹ ਅਕਾਲ ਪੁਰਖ ਨੇ ਬਚਨ ਕਹੇ।